गल सुना लोकां दीआं जनानीआं जदों शहर नूं जांदीआं टच फिच हो के जांदीआं भजनीआं दिल तां मेरा बथेरा करदा टौर कढ़ के शहर नूं जावां पर की करां महंगाई इन्नी ज्यादा महंगाई दा की मतलब भजनीआं तैनूं ज्यादा तैं मैनूं सूट लै के दित्ता सी सिल्क दा मैनूं पता दिल्लीओं लिआंदा सी मैं 1800 दा दित्ता सी उदों आहो जिद्दण ओह सूट पा के जाणीआं भाई मैनूं 20 रुपये किलो सब्जी लाउंदा ते इक मां तैनूं होर सूट लै के दित्ता सी कॉटन दा अपने लुधियाणे तों फर्क पैंदा संती होर भजनिया मैं फिर संती तेनू एक होर राय दिना की भजनिया मैं कहना जे तू कच्छे बनाने च सब्जी लैन जावे भाई तेन फ्री सब्जी दे दे तेरे मोया मेनू अपना मद्दो क्याले शेर ने दसा सी रिश्तेदार लोहारे आला जेड़ा रणजीत भी ओदा प्यो गुजर गया वे कमले उन तो 2 महीने हो गए मरे नू तू अज तुरिया फिरदा मैनू शांति काम टाइम जहा नहीं लगे चल कोई गल नहीं छेती आ जा करूंगा चंगा बोलिया कर भजनिया ते ओ ता शांति चंगा भला सीगा तुरिया फिरदा सी ते ओ किवें की गल होगी किते भजनिया गुसलखाने दी कंध बना दे सके पर बैठा बेचारा इट्टा फड़दा सीगा पैर तिलक गया डिग गया नाल ही प्राण निकल गए रब दा लख लख शुक्र वे ओह गुसलखाने दी कंध डिग के मरे तेनू साड़ी लिया के दिती है भजनिया रंग तो बड़ा सोहना है फिर नाल ब्लाउज है संती अच्छा ये ब्लाउज ना साड़ी ते फ्री मिलया ओ किवें जे मैं दाच तो फ्री मिली सी चल मोया भजनिया साड़ी तो वैसे मैनू बहुत पसंद आई आ पट होने ते मैनू क्या सी सोने दीयां वालियां ले आके दूंगा ले के का सोना आया शांति ये सच्ची गल है मैं वालियां वास्ते 5000 रुपया तेरा लेदा कट के रखया बेड़ा बह गया क्रिकेट वालों दा की गल होगी जदन श्रीलंका दे नाल अपना इंडिया दा मैच होया आहो श्रीलंका ने सारे 228 रन मड़ाए मैं कहा इंडिया वाले ने तो लिया देनिया नेरिया आहो भजनिया इन्होंने तो मैं कहा 228 रन हुण मड़ा लेने फिर ते मैं 2500 दा लाता सट्टा सन फिर बस इंडिया वाले ने अपनी ओही करतूत दिखाती की आंदा ही हार के अच्छा हां ना गल सुन तै लाया सी 2500 दा सट्टा बाकी 2500 किथे सुट्टिया 2500 दी गल सुन ला संतीए रात नू नशे दी वाद घाट दे विच 2500 रुपया मैं हाईलाइट्स ते ला बैठा तेरा भला भजनिया स्कूटरी ते भी कदे चढ़ जाया कर जदों वेखा इनू पैदल ही लेके तुरिया हुन्ना उपर चढ़न वाले जमाने लद के मैं तैनू दसा की गल उपर चढ़न जोगे छड्डे नी गवर्नमेंट ने होया की है भजनिया महीने दे विच 4-5 वारी तां पेट्रोल दा रेट बधा दंदे सच्ची गल आ भजनिया हुण तू कल दी गल सुन ला हां कल मैं पेट्रोल पंप ते गया हद करती लोका नू लुटी जाना कोई तेल पावा लत जी दब के ओदों ही चक ली मैं कोई पहली बारी तेल नहीं पाउण लग्या मैं अगे महीना 2 महीने विच 5-5, 4-4 रुपये दा मैं तेल ओदे च पाउंदा रहा ਗੱਲਾਂ ਮਾਰਦੇ ਆ ਯਾਰ ਭਾਈ ਸਾਹਿਬ ਲੜ ਫੇਰ ਲਿਓ ਨਾ ਤੈਨੂੰ ਲੜਾਈ ਦਾ ਬਿੱਲ ਆਉਂਦਾ ਉਹ ਬਿੱਲ ਦੀ ਗੱਲ ਨਹੀਂ ਹੁੰਦੀ ਪਹਿਲਾਂ ਟੱਕਣ ਦਾ ਲਾ ਲਓ ਕਿਉਂ ਜਿਹੜਾ ਪੋਰਾ ਪਾਇਆ ਵੀ ਉੱਡ ਜੂ ਉਹ ਥੋੜੀ ਤਾਂ ਭਜਨਿਆ ਕਾਲਵਲ ਕੀ ਇੰਨੀ ਲੜਾਕੀ ਐ ਇੰਨੀ ਲੜ ਨੂੰ ਤੇਜਾ ਉਹ ਨਹੀਂ ਸੀ ਨਾਲ ਤੇਰੇ ਉਹ ਜਨਾਨੀ ਨੂੰ ਮੈਂ ਲੈ ਕੇ ਆਇਆ ਸੀ ਉਹਨੂੰ ਮੈਂ ਪੰਪ ਤੋਂ ਪਿੱਛੇ ਹੀ ਲਾਇਆ ਮੋਇਆ ਉਹਨੂੰ ਕਾਸ ਤੋਂ ਪਿੱਛੇ ਲਾਇਆ ਤੈਨੂੰ ਪਤਾ ਨਹੀਂ ਲਿਖਿਆ ਹੋਇਆ ਕੀ
ਬਈ ਅੱਗ ਲਾਉਣ ਵਾਲੀਆਂ ਚੀਜ਼ਾਂ ਨੂੰ ਪੈਟਰੋਲ ਪੰਪ ਤੋਂ ਦੂਰ ਰੱਖੋ। ਉੱਥੇ ਤਾਂ ਮੇਰੀ ਪੰਪ ਵਾਲੇ ਨਾਲ ਕਾਫੀ ਲੜਾਈ ਵੱਧ ਚੱਲੀ ਸੀ। ਕਿਵੇਂ? ਮੈਂ ਕਿਹਾ ਤੁਸੀਂ ਲੋਕਾਂ ਨੂੰ ਠੱਗੀ ਜਾਂਦੇ ਹੋ। ਅੱਛਾ। ਉਹ ਕਹਿੰਦੇ ਭਾਈ ਸਾਹਿਬ ਸਾਡੇ ਬੱਸ ਦਾ ਰੋਗ ਨਹੀਂ ਰਿਹਾ, ਅੱਜ ਕੱਲ ਸਾਰਾ ਕੰਮ ਕੰਪਿਊਟਰਾਈਜ ਹੋ ਗਿਆ। ਆਹੋ ਭਜਨਿਆ, ਸਾਰੇ ਕੰਮ ਕੰਪਿਊਟਰ ਨਾਲ ਹੀ ਹੋਣ ਲੱਗ ਗਏ। ਹੁਣ ਸੰਤਿਏ ਸਾਡੇ ਗਵਾਂਢੀਆਂ ਨੇ ਕੰਪਿਊਟਰ ਲਾਇਆ। ਅੱਛਾ। ਉਹ ਤਾਂ ਜੋਤਸ਼ੀ ਦਾ ਕੰਮ ਵੀ ਕਰ ਰਿਹਾ ਕੰਪਿਊਟਰ ਦਾ। ਜੋਤਸ਼ੀ ਦਾ ਵੀ ਕੰਮ ਕਰਦਾ? ਉਹ ਇੱਕ ਗਵਾਂਢੀਆਂ ਦੇ ਮੁੰਡੇ ਨੇ ਉਹਦੇ ਵਿੱਚ ਸਲਿੱਪ ਲਿਖ ਕੇ ਪਾਈ ਵੀ ਦੱਸੋ ਜੀ ਮੇਰਾ ਨਾਂ ਕੀ ਆ। ਅੱਛਾ। ਵਿੱਚ ਨਾਂ ਠੀਕ ਆ ਗਿਆ। ਕੀ ਲਿਖਿਆ ਸੀਗਾ ਭਜਨਿਆ? ਸਲਿੱਪ ਦੇ ਉੱਪਰ ਲਿਖਿਆ ਸੀ ਤੇਰਾ ਨਾਂ ਵੀ ਦਰਸ਼ਨ ਸਿੰਘ। ਅੱਛਾ। ਮੁੜ ਕੇ ਉਹਨੇ ਫੇਰ ਵਿੱਚ ਚਿੱਟ ਪਾਈ ਵੀ ਮੇਰੀ ਕੁਆਲੀਫਿਕੇਸ਼ਨ ਕੀ ਆ। ਫੇਰ ਵਿੱਚੋਂ ਠੀਕ ਲਿਖ ਕੇ ਆ ਗਈ ਪਰਚੀ ਵੀ ਤੂੰ ਭਾਈ ਦਸਵੀਂ ਫੇਲ ਆ। ਅੱਛਾ, ਉਹ ਵੀ ਠੀਕ ਆਈ। ਫੇਰ ਸੰਤਿਓ ਨੇ ਵਿੱਚ ਸਲਿੱਪ ਪਾਈ ਵੀ ਮੇਰੀ ਮਦਰ ਦਾ ਨਾਂ ਕੀ ਆ। ਵਿੱਚੋਂ ਫੇਰ ਸਲਿੱਪ ਨਿਕਲੀ ਵੀ ਤੇਰੀ ਮਾਂ ਦਾ ਨਾਂ ਭਾਈ ਜਗੀਰ ਕੌਰ। ਉਹ ਵੀ ਸਹੀ ਨਾਮ ਨਿਕਲਿਆ। ਫੇਰ ਮੁੰਡੇ ਨੇ ਕੀ ਕੀਤਾ, ਇਹ ਸਲਿੱਪ ਵਿੱਚ ਪਾਤੀ। ਅੱਛਾ। ਵੀ ਭਾਈ ਮੇਰੇ ਫਾਦਰ ਦਾ ਮੇਰੇ ਪਿਓ ਦਾ ਨਾਂ ਕੀ ਆ। ਅੱਛਾ। ਉੱਥੇ ਆ ਕੇ ਭੂਕਣੇ ਚਵਾਨੀ ਫਸ ਗਈ। ਕੀ ਗੱਲ? ਉਹ ਕਹਿੰਦਾ ਜੀ ਤੁਹਾਡੇ ਪਿਓ ਦਾ ਨਾਂ ਮਿਲਖਾ ਸਿੰਘ। ਅੱਛਾ। ਮੁੰਡਾ ਤਾਂ ਚਿੜ ਗਿਆ। ਅੱਛਾ। ਕਹਿੰਦਾ ਜੀ ਮਿਲਖਾ ਸਿੰਘ ਨੀ, ਮੇਰੇ ਪਿਓ ਦਾ ਨਾਂ ਤਾਂ ਚਤਰ ਸਿੰਘ ਆ। ਅੱਛਾ। ਤੁਹਾਡਾ ਕੰਪਿਊਟਰ ਗਲਤ ਦੱਸੀ ਜਾਂਦਾ। ਅੱਛਾ। ਉਦੋਂ ਨੂੰ ਮਾਲਕ ਆ ਗਿਆ। ਮਾਲਕ ਕਹਿੰਦਾ ਭਾਈ ਸਾਹਿਬ ਸਾਡਾ ਕੰਪਿਊਟਰ ਨੇ ਹੁਣ ਪਾਓ ਸਲਿੱਪ। ਅੱਛਾ। ਮੁੰਡੇ ਨੇ ਫੇਰ ਵਿੱਚ ਚਿੱਟ ਪਾਈ ਬਈ ਦੱਸੋ ਜੀ ਮੇਰੇ ਪਿਓ ਦਾ ਨਾਂ ਕੀ ਆ। ਭਜਨਿਆ, ਹੋਇਆ ਕਿੱਦਾਂ? ਫੇਰ ਮਾਲਕ ਨੇ ਸੰਤਿਏ ਕੀ ਕੀਤਾ, ਵਿੱਚ ਸਲਿੱਪ ਲਿਖ ਕੇ ਪਾਈ ਬਈ ਕਰੈਕਟਰ ਦਾ ਫਾਦਰ ਨੇ। ਅੱਛਾ, ਵੀ ਪਿਓ ਦਾ ਨਾਂ ਸਹੀ ਦੱਸ। ਬਾਅਦ ਦੇ ਵਿੱਚ ਸਲਿੱਪ ਲਿਖ ਕੇ ਆਈ, ਸੰਤਿਏ ਜਵਾਬ ਆਇਆ ਬਈ ਕਾਕਾ ਜੀ ਮੈਂ ਤੇਰੀ ਮਾਂ ਦੇ ਘਰ ਵਾਲੇ ਦਾ ਨਾਂ ਨੀ ਦੱਸਿਆ, ਮੈਂ ਤੇਰੇ ਪਿਓ ਦਾ ਨਾਂ ਦੱਸਿਆ। ਉਹ ਨਾਲੇ ਸੰਤੀ ਦੁੱਧ ਪੀ ਗਈ, ਨਾਲੇ ਭੰਨ ਗਈ ਉਹ ਭੰਨ ਗਈ ਗਲਾਸ ਬਗਾਨਾ, ਨਾਲੇ ਸੰਤੀ ਦੁੱਧ ਪੀ ਗਈ ਉਹ ਭੰਨ ਗਈ। ਲੱਗਦਾ ਤਾਂ ਮੈਂ ਘਰੇ ਹੀ ਆ, ਬਾਕੀ ਤੈਨੂੰ ਪਤਾ ਹੁਣ ਹੁਣ ਧਰਮਾ ਡਾਕੀਆ। ਚਿੱਠੀ ਲਿਆਏ ਕਿਤੇ ਬਰੰਟ ਤਾਂ ਨੀ ਲਿਆਏ ਆ? ਨਹੀਂ ਜੀ ਨਹੀਂ, ਬਰੰਟ ਨੀ ਗਏ, ਬਰੰਟ ਨੀ ਗਏ। ਕੀ ਪਤਾ ਲੱਗਦਾ ਕਿੱਥੋਂ ਆਈ ਆ? ਇਹ ਹਾਲੈਂਡ ਚੋਂ ਆਈ ਲੱਗਦੀ ਆ। ਬਸ ਫਿਰ ਮੇਰਾ ਆੜੀ ਆ ਬਲਦੇਵ ਬਾਬਲੇ ਵਾਲਾ, ਉਹਨੇ ਹਾਲੈਂਡ ਚ ਭੇਜੀ ਹੋਣੀ ਆ। ਇਵੇਂ ਹੀ ਆ ਬਈ, ਧਰਮ ਹੈ ਸਾਡੀਆਂ ਨੇੜਿਆਂ ਤੇੜਿਆਂ ਚਿੱਠੀਆਂ ਨੀ ਆਉਂਦੀਆਂ, ਬਾਹਰਲੇ ਮੁਲਕ ਚੋਂ ਹੀ ਆਉਂਦੀਆਂ। ਅੱਛਾ, ਹੋਰ ਚਾਹ ਚੂ ਪੀਵੇਂਗਾ? ਚੜ੍ਹਦੀ ਕਲਾ, ਚੜ੍ਹਦੀ ਕਲਾ। ਉਹ ਮੈਨੂੰ ਪਤਾ ਤੈਨੂੰ ਕੰਮ ਕੁੰਮ ਰਹਿੰਦਾ ਹੀ ਆ, ਚੱਲ ਠੀਕ ਆ। ਇਹਦਾ ਬਾਪੇ ਵਾਲੇ ਦੀ ਆਈ ਲੱਗਦੀ ਆ ਹਾਲੈਂਡ ਤੋਂ, ਮਜ਼ਾ ਮਜ਼ਾ ਹੋਈ ਲੱਗਦੀ ਆ ਕਰਦੇ। ਇੱਕ ਤਾਂ ਬਾਹਰਲੇ ਮੁਲਕ ਵਾਲੇ ਪਤਾ ਨੀ ਕਿਹੜੀ ਗੂੰਦ ਦੇ ਨਾਲ ਜੋੜਦੇ ਆ ਚਿੱਠੀਆਂ, ਖੋਲਣੀਆਂ ਬੜੀਆਂ ਔਖੀਆਂ ਹੋ ਜਾਂਦੀਆਂ। ਪਤੰਦਰ ਦੀ ਪੜ੍ਹਾਈ ਲਿਖਾਈ ਵੀ ਬਸ ਨਾ ਲੱਗਦੀ ਆ ਮੈਨੂੰ। ਕੀ ਹਾਲ ਆ? ਆਜਾ ਆਜਾ ਆਜਾ, ਚੰਗਾ ਕੀਤਾ ਟਾਈਮ ਸਿਰ ਹੀ ਆ ਗਈ ਤੂੰ। ਤੇ ਉਹ ਮੈਂ ਤੈਨੂੰ ਦੱਸਿਆ ਨੀ ਸੀ ਵੀ ਇੱਕ ਮੇਰਾ ਆੜੀ ਆ ਹਾਲੈਂਡ ਰਹਿੰਦਾ, ਬਾਪੜੇ ਵਾਲਾ ਬਲਦੇਵ। ਹਾਂ ਹਾਂ, ਬਲਦੇਵ ਜਿਹੜਾ ਹਾਲੈਂਡ ਚ ਰਹਿੰਦਾ। ਆਹੋ, ਅੱਜ ਉਹਦੀ ਚਿੱਠੀ ਆ ਗਈ। ਅੱਛਾ। ਮੈਂ ਤੈਨੂੰ ਦੱਸਿਆ ਸੀ ਨਾ ਉਹਦੇ ਘਰ ਵਾਲੇ ਨੂੰ ਨਿਆਣਾ ਨਿੱਕਾ ਹੋਣ ਵਾਲਾ ਸੀ। ਆਹੋ ਭਜਨਿਆ, ਮੈਂ ਤੈਨੂੰ ਪਤਾ ਵੀ ਪੜ੍ਹਿਆ ਲਿਖਿਆ ਘੱਟ ਵੱਧ ਹੀ ਆ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਬਈ ਚਿੱਠੀ ਦੇ ਵਿੱਚ ਨਾ ਤੂੰ ਜ਼ਿਆਦਾ ਨਾ ਕੋ ਲਿਖੀ, ਤੇ ਮੈਂ ਕਿਹਾ ਬਈ ਜੇ ਤਾਂ ਤੇਰੀ ਜਨਾਨੀ ਕੋਲੇ ਹੋ ਗਿਆ ਮੁੰਡਾ। ਅੱਛਾ। ਤੇ ਫੇਰ ਤਾਂ ਤੂੰ ਲਿਖਦੀ ਪਾਸ। ਪਾਸ। ਤੇ ਜੇ ਹੋ ਗਈ ਕੁੜੀ ਫੇਰ? ਤੇ ਫੇਰ ਲਿਖਦੀ ਫੇਲ। ਅੱਛਾ। ਹਾਂ, ਭਜਨਿਆ ਕੀ ਲਿਖ ਕੇ ਭੇਜਿਆ? ਹੈ ਆ ਸੰਤਿਆ, ਕੀ ਆ ਤੇ ਹੋਰ ਹੀ ਕੰਮ ਹੋਇਆ ਪਿਆ, ਕੀ ਲਿਖਿਆ ਭਜਨਿਆ? ਇਹ ਤਾਂ ਲਿਖਿਆ ਹੋਇਆ ਕੰਪਾਰਟਮੈਂਟ। ਇਹਦਾ ਕੀ ਮਤਲਬ ਭਜਨਿਆ? ਇਹਦਾ ਮਤਲਬ ਲੱਗਦਾ ਮੈਨੂੰ ਸੰਤਿਏ ਫੇ ਕੇਸ ਹੀ ਖਰਾਬ ਹੋ ਗਿਆ ਲੱਗਦਾ। ਭਜਨਿਆ, ਬਲਦੇਵ ਤਾਂ ਬਾਹਲੀ ਜਲਤੀ ਆ। ਉਹ ਮੈਂ ਕਿਹੜਾ ਉਦੋਂ ਘੱਟ ਸੀਗਾ? ਅੱਛਾ। ਮੈਂ ਉਦੋਂ ਵੀ ਸਿਰੇ ਦੀ ਛੱਡਦਾ ਸੀ। ਹਾਏ ਹਾਏ, ਦੱਸ ਤੈਨੂੰ ਮੈਂ ਦੱਸਦਾ ਸੰਤੀ, ਇੱਕ ਵਾਰੀ ਅਸੀਂ ਉਦੋਂ ਅੱਠਵੀਂ ਚ ਪੜ੍ਹਦੇ ਹੁੰਦੇ ਸੀ। ਅੱਠਵੀਂ ਤੋਂ ਅੱਗੇ ਤਾਂ ਤੁਸੀਂ ਪੜ੍ਹੇ ਹੀ ਨਹੀਂ ਭਜਨਿਆ। ਤੇ ਆਹੋ, ਤੇ ਸਾਡਾ ਮਾਸਟਰ ਪਤਾ ਕੀ ਕਹਿੰਦਾ? ਕੀ ਕਹਿੰਦਾ? ਵੀ ਐਂ ਕਰੋ, ਸਾਰੇ ਜਮਾਤ ਵਾਲੇ ਇਕੱਠੇ ਹੋ ਕੇ ਨਾ ਤੇ ਮੇਰੇ ਨਾਲ ਇੱਕ ਸਾਂਝੀ ਫੋਟੋ ਕਰਵਾਓ। ਅੱਛਾ, ਵੀ ਵੱਡੇ ਹੋ ਕੇ ਯਾਦਗਾਰ ਰਹਿ ਜੂਗੀ ਭਜਨਿਆ। ਹਾਂ ਬਈ, ਇੱਕ ਇੱਕ ਕਾਪੀ ਸਾਰਿਆਂ ਨੇ ਘਰ ਨੂੰ ਲੈ ਕੇ ਜਾਣੀ ਹੈ। ਅੱਛਾ। ਕਹਿੰਦਾ ਵੀ ਵੱਡੇ ਹੋ ਕੇ ਕਿਆ ਕਰੋਗੇ,
अमरजीत हुंदा सीगा जी जेड़ा हुण फौज भर्ती होके सूबेदार लग गया हुंदा सीगा सरजीत लंबड़दारा दा जेड़ा हुण बैंक मैनेजर बन गया कोल बैठा बलदेव पता की बोलिया की बोलिया ਕਹਿੰਦਾ ਜੀ ਆਹ ਘੁੱਗੀ ਹੁੰਦਾ ਸੀ ਜਿਹਦਾ ਨਾਲਾ ਜਿਹਾ ਲੰਕਦਾ ਹੁੰਦਾ ਸੀ ਹਾਏ ਹਾਏ ਉਹ ਹੁਣ ਸਾਈਕਲਾਂ ਦਾ ਕੰਮ ਕਰਦਾ ਮੈਂ ਹੋਰ ਬੋਲ ਬੈਠਾ ਕੀ ਮੈਂ ਕਿਹਾ ਜੀ ਆਹ ਵੀਰਾ ਹੁੰਦਾ ਸੀ ਜਿਹਦਾ ਨਾਲਾ ਜਿਹਾ ਲੰਕਦਾ ਹੁੰਦਾ ਸੀ ਉਹ ਹੁਣ ਕਚਹਿਰੀਆਂ ਚ ਬਾਜਾਂ ਮਾਰਦਾ ਪੁੱਤ ਤਾਂ ਸ਼ਾਂਤੀ ਹੈ ਮੇਰੇ ਉਦੋਂ ਪਈ ਕਦੋਂ ਜਦੋਂ ਮੈਂ ਹੌਲੀ ਕਦੇ ਨੇ ਬੋਲ ਬੈਠਾ ਕੀ ਮੈਂ ਕਿਹਾ ਜੀ ਆਹ ਸਾਡੇ ਮਾਸਟਰ ਜੀ ਹੁੰਦੇ ਸੀਗੇ ਜਿਹੜੇ ਹੁਣ ਮਰ ਗਏ ते शांतिए बलदेव बापले वाला ओदा मेरा जुंडी दा यार आ अच्छा ते डालर डूलर चंगे कमांदा हुण जदों पहलो आया सी ओदों मैनू लीड़ा लत्ता भी ता भी लेके आया अच्छा ते फेर ओने मैनू एक ओदों लिया के दित्ता आ छोटा टेलीफोन जेड़ा बगैर तार जी तो आ भजनिया मोबाइल मोबाइल ते हुण जदों 15 दिन पहलो आया आहो दारू लेके आया सी अच्छा मेनू कहना चल भजने तेनू अज शिट शिट लवाई अच्छा अस चंगे रेस्टोरेंट दे विच चले गए बलदेव यारी लाती पगाती बतंदरा मेनू भी बहर मुल्क हॉलैंड दिखा दे गोरे वगैरा दिखा दे कि ले जाके ਉਹ ਤੇਰਾ ਵੀ ਲਵਾਵਾਂਗੇ ਕਿਹੜਾ ਭਜਨਿਆ ਹਾਲੈਂਡ ਦਾ ਤੈਨੂੰ ਦਿਖਾਵਾਂਗੇ ਮੀਮਾ ਛੇਮਾ ਪਹਿਲਾਂ ਤੇਰਾ ਪਾਸਪੋਰਟ ਬਣਾਉਣਾ ਪੈਣਾ ਫਿਰ ਤੇਰਾ ਵੀਜ਼ਾ ਲਵਾਵਾਂਗੇ ਫਿਰ ਤੈਨੂੰ ਜਹਾਜ਼ ਤੇ ਚੜਾ ਕੇ ਹਾਲੈਂਡ ਲਿਜਾਵਾਂਗੇ ਇੰਨਾ ਯਾ ਬਖਾਨਾ ਕਰਨਾ ਪੈਂਦਾ ਤੇ ਹੋਰ ਮੈਂ ਤਾਂ ਕਿਹਾ ਕਿਤੇ ਮੈਂ ਕਿਹਾ ਰਾਸ਼ਨ ਕਾਰਡ ਤੇ ਵੀਜ਼ਾ ਮਿਲ ਜਾਂਦਾ ਵਾ ਉਹ ਤੇਰਾ ਭਲਾ ਜੇ ਤੇਰਾ ਭਜਨਿਆ ਮੈਂ ਸਾਈਕਲ ਨੂੰ ਖਰੀਦ ਦੇਈ ਜਾਂਦਾ ਤੇਰੀਆਂ ਉਹੀ ਗੱਲਾਂ ਭਜਨਿਆ ਗੱਲ ਸੁਣ ਲਾ ਬਈ ਸਿਰੇ ਲਾਗੀ ਬਲਦੇ ਜਦੋਂ ਨਿੱਕੇ ਹੁੰਦੇ ਦੀਆਂ ਗੱਲਾਂ ਯਾਦ ਆਉਂਦੀਆਂ ਮੈਂ ਹਿੰਦੀ ਵਾਲੀ ਭੈਣ ਜੀ ਦੀ ਰੋਟੀ ਕੱਢ ਕੇ ਭੈਣ ਜੀ ਦਾ ਸਵੈਟਰ ਬੁਣਨਾ ਭੁੱਲ ਗਿਆ ਨਹੀਂ ਬਲਦੇ ਗੱਲ ਸੁਣ ਲੈ ਬਈ ਲੀੜੇ ਲੱਤੇ ਵੀ ਤੈਂ ਮੈਨੂੰ ਵਾਧੂ ਲਿਆ ਕੇ ਦਿੱਤੇ ਆ ਤੇ ਟੇਬਲ ਕਾਰਡ ਵਗੈਰਾ ਵੀ ਤੈਂ ਮੈਨੂੰ ਲਿਆ ਕੇ ਦਿੱਤੀ ਉਹ ਯਾਰੀ ਆ ਯਾਰ ਛੋਲਿਆਂ ਦਾ ਵੱਢਤਾ ਨੀ ਉਹ ਤਾਂ ਠੀਕ ਆ ਬਤੰਦਰਾ ਇੰਨੇ ਗੇੜੇ ਲਾ ਕੇ ਕਿਤੇ ਕੋਈ ਮੇਮ ਵਗੈਰਾ ਹੀ ਲਈ ਆਉਂਦਾ ਉਹ ਇੱਕ ਨਾਲ ਨਹੀਂ ਸੀ ਸਰਨਾ ਦੋ ਲਿਆਉਣੀਆਂ ਪੈਣੀਆਂ ਸੀ ਕਿਉਂ ਇੱਕ ਤਾਂ ਉਹਨੇ ਕਸਟਮਰ ਨੇ ਰੱਖ ਲੈਣੀ ਸੀ ਲੈ ਆ ਗਿਆ ਬਹਿਰਾ ਜਿਹੜਾ ਹੋਇਆ ਹੀ ਬਹਿਰਾ ਇਹਨੇ ਸਵਾਹ ਸੁਣਨਾ ਸਾਹ ਜੀ ਕੀ ਪੀਓਗੇ ਖਾਓਗੇ ਪੀਣ ਵਾਲੀ ਗੱਲ ਇਹ ਆ ਭਾਈ ਬਈ ਦਾਰੂ ਸਾਡੇ ਕੋਲੇ ਹੈਗੀ ਆ ਪੀ ਅਸੀਂ ਲੈਣੀ ਆ ਤੇਰੇ ਹੀ ਗੱਲ ਖਾਣ ਵਾਲੀ ਜਦੋਂ ਅਸੀਂ ਪੀ ਲਈ ਤੇ ਕੁੱਟ ਅਸੀਂ ਖਾਈ ਲੈਣੀ ਹੈ ਸ਼ਾਂਤੀ ਇੱਕ ਗੱਲ ਆ ਵੀ ਬਾਹਰਲੀ ਦਾਰੂ ਦੇ ਵਿੱਚ ਨਾ ਆਪਣੇ ਵਾਲੀ ਦਾਰੂ ਨਾਲੋਂ ਫਰਕ ਜ਼ਰੂਰ ਆ ਉਹ ਕਿਵੇਂ ਭਜਨੇ ਤੇ ਮੈਂ ਤਾਂ ਉਦੋਂ 4 ਕ ਪਿੱਗ ਲਾ ਕੇ ਸ਼ਾਂਤੀ ਰੋਮਾਂਟਿਕ ਜਿਹਾ ਹੋ ਗਿਆ ਅੱਛਾ ਤੇ ਮੈਂ ਘਰੇ ਚਲੇ ਗਿਆ ਜਾ ਕੇ ਦਰਵਾਜ਼ਾ ਖੜਕਾਇਆ ਅੰਦਰੋਂ ਘਰ ਵਾਲੀ ਨਿਕਲੀ ਆਈਓ ਹਾਏ ਹੇ ਮਰ ਜਾਣੇ ਆ ਹੈ ਤੈਨੂੰ ਕੀ ਹੋ ਗਿਆ ਘਰ ਤੋਂ ਚੰਗਾ ਭਲਾ ਗਿਆ ਸੀ ਹੈ ਡਾਰਲਿੰਗ ਗੱਲ ਸੁਣ ਮੇਰੀਆਂ ਅੱਖਾਂ ਚ ਅੱਖਾਂ ਪਾ ਕੇ ਦੇਖ ਮੇਰੀਆਂ ਅੱਖਾਂ ਚ ਤੈਨੂੰ ਕੀ ਦਿੰਦਾ ਨਾ ਅੱਖਾਂ ਚ ਤੇਰੇ ਸ਼ੋਲੇ ਫਿਲਮ ਲੱਗੀ ਹੋਈ ਹੈ ਵੀ ਉਹ ਦੇਖ ਲਾਂ ਐ ਨਾ ਕਰ ਤੂੰ ਨੇੜੇ ਹੋ ਕੇ ਦੇਖ ਮੇਰੀਆਂ ਅੱਖਾਂ ਚ ਤੈਨੂੰ ਕੀ ਕਿ ਮਰ ਜਾਣੇ ਆ ਡੇਡੇ ਤਾਂ ਖੋਪੇ ਪਾਰ ਖੇ ਨਹੀਂ ਤੇਰੀ ਅੱਖਾਂ ਚ ਕੀ ਮੈਂ ਸਵਾਹ ਦੇਖਾਂ ਆਏ ਆ ਲੈ ਡਾਰਲਿੰਗ ਖੋਪੇ ਹੁਣ ਮੈਂ ਕਰਤੇ ਥੱਲੇ ਹੁਣ ਮੇਰੀਆਂ ਅੱਖਾਂ ਚ ਅੱਖਾਂ ਪਾ ਕੇ ਦੇਖ ਵੀ ਮੇਰੀਆਂ ਅੱਖਾਂ ਚ ਕੀ ਨਾ ਮਰ ਜਾਣੇ ਆ ਅੱਖਾਂ ਚ ਕੀ ਤੇਰੇ ਸੁਰਮਾ ਪਾਇਆ ਅੱਖਾਂ ਤਾਂ ਤੇਰੇ ਗਿੱਡ ਹੈ ਹਾਏ ਹਾਏ ਫੇਰ ਭਜਨੇ ਆ ਡਾਰਲਿੰਗ ਆ ਸੰਦ ਨੂੰ ਇੱਥੇ ਰੱਖ ਤੂੰ ਮੈਨੂੰ ਰੋਂਗ ਨਾ ਸਮਝ ਡਾਰਲਿੰਗ ਜਦੋਂ ਮੈਂ ਤੈਨੂੰ ਦੇਖ ਲੈਂਦਾ ਨਾ ਮੇਰੇ ਦਿਲ ਦੀ ਧੜਕਣ ਨਾ ਤੇਜ਼ ਹੋ ਜਾ ਮੇਰਾ ਸਰੀਰ ਨਾ ਮੇਰਾ ਸਰੀਰ ਕੰਬਣ ਲੱਗ ਜਾ ਡਾਰਲਿੰਗ ਸਾਹ ਨਾ ਮੇਰਾ ਸਾਹ ਮੇਰਾ ਸੁੱਕਣ ਲੱਗ ਜਾ ਨਾ ਮਰ ਜਾਣਿਆ ਇਹ ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰਦਾ ਕਬ ਦੀ ਬਿਮਾਰੀਆਂ ਗਣਾਉਂਦਾ ਉਹ ਤਾਂ ਗਲਤੀ ਹੈ ਜਦੋਂ ਮੈਂ ਘਰ ਆਏ ਨੂੰ ਕਿਹਾ ਨਾ ਮੈਂ ਕਿਹਾ ਡਾਰਲਿੰਗ ਮੈਨੂੰ ਰੋਟੀ ਪਾ ਕੇ ਦੇ ਹਾਂ ਕਹਿੰਦੀ ਲੱਗਦਿਆ ਰੋਟੀ ਦਿਆ ਪਹਿਲਾਂ ਮੈਨੂੰ ਇਹ ਦੱਸ ਜਿਹੜੀ ਘਰੋਂ ਛਤਰੀ ਲੈ ਕੇ ਗਿਆ ਸੀ ਉਹ ਕਿੱਥੇ ਛੱਡ ਕੇ ਵੇ ਉਹ ਕਿੱਥੇ ਛੱਡੇ ਆ ਭਜਨਿਆ ਜਦੋਂ ਛਤਰੀ ਦੀ ਗੱਲ ਹੋਈ ਸ਼ਾਂਤੀ ਮੇਰਾ ਤਾਂ ਨਸ਼ਾ ਸਾਰਾ ਡਾਊਨ ਹੋ ਗਿਆ ਮੈਂ ਕਿਹਾ ਓਹੋ ਮੈਂ ਤਾਂ ਮੈਂ ਕਿਹਾ ਬਲਦੇਵ ਦੇ ਘਰੇ ਬਾਪੜਾ ਹੀ ਛੱਡਿਆ
सारी पीती ले गई पुछना मैं क्या पिंड लाइट गई हुई। अच्छा हजे मैं ओदे घरे बड़ा ही सी, मैं कमरे जे बाहर खड़ा ही सी जाके। हाँ। संतिए मेरे नालो भी रोमांटिक होया फिर नी मैं मर जा घर वाली नु करी जा भाई डार्लिंग। जो मैं प्रदेशा दे विच रह के प्रॉपर्टी बनाई, फैक्ट्रियां बनाईया, सब कुछ तेरा, आईडी वड्डी कोठी और बाहर खड़ी गड्डी, सब कुछ तेरा। जो अटैचियां दे विच गहने पए है, डॉलर पए है, कपड़े पे, सब कुछ तेरा। डार्लिंग जो इस कमरे समान पे है, सब कुछ तेरा। गाल सुनो भाई साहब, ओ बाकी सारा को दे दी, बिच मेरी छतरी ना गणा दे।